ਤੇ ਹੁਣ ਗੱਲ ਕਰਦੇ ਹਾਂ ਨਾਭਾ ਜੇਲ੍ਹ ਬ੍ਰੇਕ ਮਾਮਲੇ ਦੀ ਜਿਸ ਵਿੱਚ ਪੁਲਿਸ ਨੇ ਇੱਕ ਹੋਰ ਨੌਜਵਾਨ ਨੂੰ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ ਹੈ। ਗ੍ਰਿਫਤਾਰ ਕੀਤੇ ਗਏ ਨੌਜਵਾਨ ਦੀ ਪਛਾਣ ਸੁਲੱਖਣ ਵਜੋਂ ਹੋਈ ਹੈ। ਉਸ ਉੱਤੇ ਦੋਸ਼ ਹੈ ਕਿ ਉਸਨੇ ਜੇਲ੍ਹ ਤੋੜਨ ਵਿੱਚ ਅਹਿਮ ਭੂਮਿਕਾ ਨਿਭਾਈ ਸੀ। ਮਿਲੀ ਜਾਣਕਾਰੀ ਅਨੁਸਾਰ ਸੁਲੱਖਣ ਸਿੰਘ ਨੂੰ ਨਵਾਂਸ਼ਹਿਰ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ। ਇਸ ਸਬੰਧੀ ਜਾਣਕਾਰੀ ਦਿੰਦਿਆਂ ਜਲੰਧਰ ਜ਼ੋਨ ਦੇ IG ਅਰਪਿਤ ਸ਼ੁਕਲਾ ਨੇ ਦੱਸਿਆ ਕਿ ਸੁਲੱਖਣ ਦੀ ਗ੍ਰਿਫਤਾਰੀ ਨਵਾਂਸ਼ਹਿਰ ਬੱਸ ਸਟੈਂਡ ਤੋਂ ਹੋਈ ਹੈ। ਸੁਲੱਖਣ ਦੇ ਖਿਲਾਫ ਪੰਜਾਬ ਦੇ ਵੱਖ-ਵੱਖ ਥਾਣਿਆਂ ਵਿੱਚ ਕਤਲ ਅਤੇ ਹੋਰ ਮਾਮਲੇ ਦਰਜ ਨੇ। ਪੁਲਿਸ ਅਨੁਸਾਰ ਨਾਭਾ ਜੇਲ੍ਹ ਬ੍ਰੇਕ ਵਾਲੇ ਦਿਨ ਸੁਲੱਖਣ ਨੇ ASI ਦੀ ਵਰਦੀ ਪਾ ਕੇ ਜੇਲ੍ਹ ਦੇ ਅੰਦਰ ਆਇਆ ਸੀ। ਇਸ ਤਰ੍ਹਾਂ ਉਸਨੇ ਜੇਲ੍ਹ ਬ੍ਰੇਕ ਮਾਮਲੇ ਵਿੱਚ ਅਹਿਮ ਭੂਮਿਕਾ ਨਿਭਾਈ ਸੀ। ਬੱਬਰ ਸਨ ਆਫ ਸ਼ੀਤਲ ਸਿੰਘ वो यहाँ आया है और पुलिस ने बड़े स्विफ्ट ऑपरेशन करके उसको आज यहाँ से गिरफ्तार करने में कामयाबी हासिल की। सुलखन सिंह बब्बर जिसके खिलाफ अलग अलग थानों में 8 संगीन जुर्मों के तहत क्रिमिनल केसेस रजिस्टर्ड हैं, एक ड्रेडेड एक खूंखार गैंगस्टर है और नाभा जेल ब्रेक वाले दिन इसने पुलिस की यूनिफॉर्म पहन के वहाँ गोलियाँ चला के और जो मेन गैंगस्टर्स थे नाभा जेल में उनको भगाने में इसने मेन रोल अदा किया।